ਆਸਾ ਦੀ ਵਾਰ ਗੁਰਦੁਆਰਿਆਂ ਦੇ ਵਿੱਚ ਰੋਜ਼ ਸਵੇਰੇ ਅਰਲੀ ਮਾਰਨਿੰਗ ਵਿੱਚ ਇਹ ਬਾਣੀ ਗਾਈ ਜਾਂਦੀ ਹੈ। ਪਰ ਜਿੰਨੀ ਮਰਜ਼ੀ ਆਪਾਂ ਬਾਣੀ ਗੁਰਦੁਆਰਿਆਂ ਵਿੱਚ ਗਾ ਰਹੇ ਹਾਂ ਜਾਂ ਸੁਣਾ ਰਹੇ ਹਾਂ, ਪਰ ਉਸ ਦਾ ਅਸਰ ਸਾਡੇ ਉੱਤੇ ਕਿਉਂ ਨਹੀਂ ਹੋ ਰਿਹਾ? ਕਿਉਂਕਿ ਅਸੀਂ ਗੁਰੂ ਦੀ ਬਾਣੀ ਨੂੰ ਸੱਚ ਨਹੀਂ ਮੰਨਿਆ ਹੋਇਆ। ਅਸੀਂ ਫਾਰਮੈਲਿਟੀ ਦੇ ਤੌਰ 'ਤੇ ਗੁਰਦੁਆਰਿਆਂ 'ਚ ਜਾਂਦੇ ਹਾਂ ਜਾਂ ਫਾਰਮੈਲਿਟੀ ਦੇ ਤੌਰ 'ਤੇ ਬਾਣੀ ਨੂੰ ਸੁਣਦੇ ਹਾਂ, ਪਰ ਉਹਦੇ ਵਿੱਚ ਜਿਹੜਾ ਤੱਤ ਗਿਆਨ ਹੈ, ਜੋ ਉਹਦੇ ਵਿੱਚ ਸੱਚ ਹੈ, ਜੋ ਉਹਦੇ ਵਿੱਚ ਉਪਦੇਸ਼ ਹੈਗਾ, ਉਹ ਤੋਂ ਆਪਾਂ ਕੋਰੇ ਹਾਂ। ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਏ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਚਾਹੇ ਕੋਈ ਸੇਵਕ ਚਾਹੇ ਕੋਈ ਸਿੱਖ ਹੈਗਾ, ਸਾਰੇ ਜਿਹੜੇ ਬਾਣੀ ਨੂੰ ਸਮਝਣਾ ਚਾਹੁੰਦੇ ਆ, ਪਰ ਜਿਹੜਾ ਗਾਉਣ ਦਾ ਮਤਲਬ ਹੁੰਦਾ ਗੁਰਬਾਣੀ ਨੂੰ ਪਹਿਲਾਂ ਸਮਝਣਾ ਹੈਗਾ। ਜੋ ਉਹਦੇ ਵਿੱਚੋਂ ਸਮਝ ਆਈ ਹੈ, ਸੋਝੀ ਆਈ ਹੈ, ਉਹਨੂੰ ਦੂਸਰਿਆਂ ਤੱਕ ਪਹੁੰਚਾਉਣਾ, ਉਹਨੂੰ ਗਾਵਿਆ ਕਿਹਾ ਗਿਆ ਹੈਗਾ। ਉਹਦਾ ਪ੍ਰਵਾਨ ਹੁੰਦਾ ਹੈ ਜਿਹੜਾ ਹੁਕਮ ਵਿੱਚ ਚੱਲਦਾ ਹੈ, ਭਾਣੇ ਵਿੱਚ ਚੱਲਦਾ ਹੈ। ਹੁਣ ਆਪਾਂ ਤਾਂ ਗੁਰਦੁਆਰਿਆਂ ਦੇ ਵਿੱਚ ਸਿਰਫ ਇੱਛਾ ਪੂਰਤੀ ਦੇ ਲਈ, ਕੋਈ ਕਹਿੰਦਾ ਮੈਂ ਇੰਡੀਆ ਨੂੰ ਚੱਲਿਆ ਹੈਗਾ ਅਤੇ ਮੇਰੀ ਰਸਤੇ ਵਿੱਚ ਕੋਈ ਦੁਰਘਟਨਾ ਨਾ ਹੋ ਜਾਵੇ, ਅਰਦਾਸ ਕਰਨੀ, ਮੇਰੀ ਸਿਹਤ ਦੀ ਅਰਦਾਸ ਕਰਨੀ, ਮੇਰੇ ਬੱਚਿਆਂ ਦੀ ਪੜ੍ਹਾਈ ਦੀ ਅਰਦਾਸ ਕਰਨੀ। ਪਰ ਕੀ ਗੁਰਬਾਣੀ ਇਹਨਾਂ ਚੀਜ਼ਾਂ ਲਈ ਹੈਗੀ ਆ? ਗੁਰਬਾਣੀ ਆਪੇ ਤਾਂ ਆਪਾਂ ਕਹਿੰਦੇ ਹਾਂ ਵੀ ਸ਼ਬਦ ਗੁਰੂ ਹੈਗਾ। ਗੁਰਬਾਣੀ ਆਤਮਾ ਪ੍ਰਾਤਮਾ ਦੀ ਸੋਝੀ ਹੈਗੀ ਆ, ਪਰ ਫਿਰ ਇਹਨੂੰ ਜੰਤਰ ਮੰਤਰਾਂ ਦੇ ਤੌਰ 'ਤੇ ਪ੍ਰਚਾਰ ਕਿਉਂ ਕਰ ਰਹੇ ਆ? ਗੁਰਦੁਆਰਿਆਂ ਦੇ ਵਿੱਚ ਆਮ ਤੌਰ 'ਤੇ ਜਦੋਂ ਅਸੀਂ ਦੇਖਦੇ ਹਾਂ ਤਾਂ ਉੱਥੇ ਗੁਰਬਾਣੀ ਦੀ ਵਿਚਾਰਧਾਰਾ, ਜੋ ਗੁਰਬਾਣੀ ਦਾ ਸੰਦੇਸ਼ ਹੈ, ਜੋ ਉਪਦੇਸ਼ ਹੈ, ਉਹਦੀ ਗੱਲ ਨਹੀਂ ਹੁੰਦੀ। ਸਾਰੇ ਆਪੋ ਆਪਣੀਆਂ ਇੱਧਰ ਉੱਧਰੋਂ ਬੁੱਕਾਂ 'ਚੋਂ ਪੜ੍ਹ ਕੇ ਕੋਈ ਕਹਾਣੀ ਸੁਣਾ ਦਿੰਦਾ, ਕੋਈ ਕਹਾਣੀ ਸੁਣਾ ਦਿੰਦਾ, ਅਤੇ ਬਾਣੀ ਦੀ ਜਿਹੜੀ ਵਿਆਖਿਆ ਉਹ ਤੋੜ ਮਰੋੜ ਕੇ ਪੇਸ਼ ਕਰਦੇ ਹਨ। ਕੋਈ ਵਿਰਲੇ ਗੁਰਮੁਖ ਹੁੰਦੇ ਹਨ। ਬਾਣੀ ਬਿਰਲੋ ਵਿਚਾਰ ਸੀ, ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਕਰ ਵਾਸਾ ਹੋਏ। ਜਿਹੜੀ ਬਾਣੀ ਦੀ ਵਿਚਾਰ ਕੋਈ ਬਿਰਲਾ ਗੁਰਮੁਖ ਕਰਦਾ ਹੁੰਦਾ ਹੈ, ਜਿਹੜਾ ਗੁਰਮੁਖੀ ਦੀ ਵਿਚਾਰ ਕਰਦਾ ਹੈ, ਉਹਨੂੰ ਆਪਣੇ ਨਿੱਜ ਘਰ ਦੀ ਸੋਝੀ ਹੋ ਜਾਂਦੀ ਹੈ। ਉਹ ਆਪਣੇ ਨਿੱਜ ਘਰ ਵਿੱਚ ਵਸ ਜਾਂਦਾ ਹੈ, ਉਹਦਾ ਸੱਚਖੰਡ ਵਿੱਚ ਵਾਸਾ ਹੋ ਜਾਂਦਾ ਹੈ। ਜਿੰਨਾ ਚਿਰ ਆਪਣਾ ਧਿਆਨ ਤ੍ਰਿਕੁਟੀ ਵਿੱਚ ਹੈਗਾ, ਇੱਥੇ ਜਿਹੜਾ ਕਹਿੰਦੇ ਤ੍ਰਿਕੁਟੀ ਹੈਗੀ ਆ, ਉਹਨਾਂ ਚਿਰ ਆਪਾਂ ਜਿਹੜਾ ਹੈਗਾ ਸੰਸਾਰ ਨਾਲ ਜੁੜਦੇ ਹੈਗੇ ਆ। ਸੰਸਾਰ ਦਾ ਸਾਰਾ ਗਿਆਨ ਜਿਹੜਾ ਹੈਗਾ, ਜਦੋਂ ਆਪਣਾ ਧਿਆਨ ਤ੍ਰਿਕੁਟੀ ਵਿੱਚ ਜਾਂਦਾ ਹੈ, ਉਦੋਂ ਆਪਾਂ ਨੂੰ ਸੰਸਾਰ ਦਾ ਸਾਰਾ ਜਿਹੜਾ ਸਿਸਟਮ ਹੈਗਾ ਯਾਦ ਆਉਂਦਾ ਕਿ ਆਪਾਂ ਇਹ ਕੰਮ ਕਰਨਾ ਹੈਗਾ ਅਤੇ ਆਹ ਕੰਮ ਕਰਨਾ ਹੈਗਾ। ਪਰ ਜੇ ਗੁਰਬਾਣੀ ਦੀ ਵਿਚਾਰ ਕਰਨੀ ਹੈਗੀ ਆ, ਰਾਮ ਨਾਮ ਜਪ ਹਿਰਦੇ ਮਾਹੇ। ਗੁਰਬਾਣੀ ਕਹਿੰਦੀ ਜੇ ਰਾਮ ਦਾ ਨਾਮ ਜਪਣਾ ਹੈ, ਜਪਣ ਦਾ ਮਤਲਬ ਵਾਹਿਗੁਰੂ ਵਾਹਿਗੁਰੂ ਕਰਨਾ ਨਹੀਂ ਹੈ। ਜਪਣ ਦਾ ਮਤਲਬ ਜੇ ਸਮਝਣਾ ਹੈ ਤਾਂ ਹਿਰਦੇ ਵਿੱਚ ਇਹਦੀ ਵਿਚਾਰ ਕਰ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜੇ ਬਿਲੋਵੋ ਕਿ ਤਤ ਨਾ ਜਾਏ। ਕਹਿੰਦੇ ਸਹਿਜੇ ਬਿਲੋਵੋ ਤਾਂ ਕਿ ਇਹਦੇ ਵਿੱਚੋਂ ਜਿਹੜਾ ਤੱਤ ਨਸ਼ਟ ਨਾ ਹੋ ਜਾਏ। ਤੱਤ ਨਸ਼ਟ ਕਿਵੇਂ ਹੋ ਰਿਹਾ ਹੈਗਾ? ਆਪਾਂ ਬਾਣੀ ਜਿਹੜੀ ਹੈਗੀ ਆ, 5 ਬਾਣੀਆਂ ਦਾ ਪਾਠ ਜਿਹੜਾ ਸਵੇਰ ਨੂੰ ਕਰਦੇ ਆ, ਉਹ ਸਿਰਫ ਫਾਰਮੈਲਿਟੀ ਹੈਗੀ ਆ। ਕਦੀ ਵੀ ਕਿਸੇ ਨੇ ਉਹਦੇ ਵਿੱਚੋਂ ਕੋਈ ਤੱਤ ਮਿਲਿਆ ਹੋਵੇ, ਸੋਝੀ ਮਿਲੀ ਹੋਈ ਆ, ਕਿਸੇ ਨੇ ਕਦੀ ਕੋਈ ਦੱਸੀ ਨਹੀਂ ਹੈਗੀ ਆ। ਅਤੇ ਜੇ ਕਿਸੇ ਨੂੰ ਹੋਈ ਆ ਤਾਂ ਉਹ ਸਾਨੂੰ ਦੱਸ ਸਕਦਾ ਹੈ। ਅਸੀਂ ਵੀ ਇਹ ਸਾਰੇ ਕੰਮ ਕੀਤੇ ਹਨ, ਅਤੇ ਕਰਨ ਤੋਂ ਬਾਅਦ ਜਿਹੜੀ ਸੋਝੀ ਮਿਲੀ ਹੈ ਉਹ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਤੋਂ, ਉਹਦੀ ਵਿਚਾਰ ਕਰਨ ਤੋਂ ਪ੍ਰਾਪਤ ਹੋਈ ਹੈ। ਹੁਣ ਪਹਿਲਾਂ ਤਾਂ ਅਸੀਂ ਵੀ ਜਿੰਨੇ ਵੀ ਸੰਤਾਂ ਦੀਆਂ ਬੁੱਕਾਂ ਲਿਖੀਆਂ ਹਨ, ਬਾਬਾ ਅਤਰ ਸਿੰਘ ਹੈ, ਬਾਬਾ ਜਵਾਲਾ ਸਿੰਘ ਹੈ, ਬਾਬਾ ਈਸ਼ਰ ਸਿੰਘ ਰਾੜੇ ਵਾਲਾ ਹੈ, ਬਾਬਾ ਈਸ਼ਰ ਸਿੰਘ ਇੱਕ ਹੋਰ ਵੀ ਹੋਏ ਹਨ ਰੇਰੂ ਵਾਲੇ, ਜਾਂ ਬਾਬਾ ਆਇਆ ਸਿੰਘ, ਬਾਬਾ ਆਨੰਦ ਸਿੰਘ, ਇਹ ਸਾਰਿਆਂ ਦੀਆਂ ਤੁਸੀਂ ਕਿਤਾਬਾਂ ਦੇਖੀਆਂ ਹੋਗੀਆਂ। ਇੱਕ ਭਾਈ ਰਘਵੀਰ ਸਿੰਘ ਵੀਰ ਦੀ ਜਿਹੜੀ ਬੁੱਕ ਹੈ ਉਹ ਹੈ ਜ਼ਿੰਦਗੀ ਨਾਵਾ। ਇਹ ਸਾਰੀਆਂ ਜਿਹੜੀਆਂ ਬੁੱਕਾਂ ਨੂੰ ਘੋਖਿਆ ਹੈਗਾ। ਘੋਖਣ ਦਾ ਮਤਲਬ ਹੈਗਾ ਸਮਝਿਆ ਹੈਗਾ।
ਸਮਝਣ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਵਿੱਚ ਜਿਹੜੀਆਂ ਕਹਾਣੀਆਂ ਜੋ ਉਹਨਾਂ ਦੀਆਂ ਜੀਵਨੀਆਂ ਲਿਖੀਆਂ ਗਈਆਂ ਹਨ, ਉਹ ਝੂਠ ਨਾਲ ਹੀ ਭਰਪੂਰ ਹਨ। ਤੁਸੀਂ ਪੜ੍ਹਿਆ ਹੋਊਗਾ ਬਾਬਾ ਅਤਰ ਸਿੰਘ ਦੀ ਬੁੱਕ ਵਿੱਚ ਕਿ ਬਾਬਾ ਅਤਰ ਸਿੰਘ ਕੰਧ ਤੇ ਹੱਥ ਰੱਖ ਕੇ ਕਹਿੰਦਾ ਹੈਗਾ ਕਿ ਗੋਰਿਆਂ ਦੀ ਟ੍ਰੇਨ ਸਿੱਖਾਂ ਦੇ ਚੜ੍ਹਨ ਲੱਗੀ ਹੈ, ਮੈਂ ਉਹਨੂੰ ਰੋਕਣ ਲੱਗਾ ਹਾਂ। ਕੀ ਇਹ ਕਰਾਮਾਤ ਹੋ ਸਕਦੀ ਹੈ? ਕੀ ਇਦਾਂ ਕੋਈ ਰੋਕ ਸਕਦਾ ਹੈ? ਕੋਈ ਇਸ ਤਰ੍ਹਾਂ ਨਹੀਂ ਕਰ ਸਕਦਾ। ਇਸ ਤਰ੍ਹਾਂ ਇਹਦੇ ਵਿੱਚ ਇਹ ਸਭ ਝੂਠ ਹੀ ਹੈਗਾ। ਦਸਮ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਕਿ ਜੋ ਕੁਛ ਦ੍ਰਿਸ਼ਟੀ ਅਗੋਚਰ ਆਵਤ ਤਾਕੋ ਮਨ ਮਾਇਆ ਠਹਿਰਾਵਤ। ਕਹਿੰਦੇ ਜੋ ਕੁਛ ਅੱਖਾਂ ਨਾਲ ਦਿਸਦਾ ਹੈ ਇਹ ਮਾਇਆ ਹੈ। ਤੇ ਫਿਰ ਇਹਦੇ ਵਿੱਚ ਜਿਹੜੀਆਂ ਵੀ ਬਾਬਿਆਂ ਦੀਆਂ ਜੀਵਨੀਆਂ ਹਨ ਉਹ ਸਾਰੀਆਂ ਮਾਇਆ ਦੇ ਆਧਾਰਿਤ ਦੇ ਹਨ, ਉਹਨਾਂ ਵਿੱਚ ਤੱਤ ਨਹੀਂ ਹੈਗਾ। ਇਹਨਾਂ ਨੂੰ ਬ੍ਰਹਮ ਗਿਆਨੀਆਂ ਦੀਆਂ ਪਦਵੀਆਂ ਜਿਹੜੀਆਂ ਲਾਈਆਂ ਹੈਗੀਆਂ, ਉਹ ਕਹਿੰਦੇ ਕੁੱਲਾਂ ਦਿੰਦੇ ਬਾਵਲੇ ਲੈਂਦੇ ਵੱਡੇ ਨਿਲੱਜ, ਚੂਹਾ ਖੱਡ ਨਾ ਮਾਵਈ ਤਿੱਕਲ ਬੰਨੈ ਛੱਜ। ਹੁਣ ਉਹ ਜਿਹੜੇ ਬਾਅਦ ਵਿੱਚ ਸੰਤਾਂ ਨੂੰ ਵੱਡਾ ਬਣਾਉਣ ਵਾਲੇ ਹੁੰਦੇ ਹਨ, ਜਿਹਨਾਂ ਨੇ ਗੁਰਦੁਆਰੇ ਚਲਾਉਣੇ ਹੁੰਦੇ ਹਨ, ਉਹ ਇਹਨਾਂ ਦੇ ਨਾਲ ਉਹ ਲਕਵ ਲਾ ਦਿੱਤੇ ਹਨ। ਤੇ ਲਕਵ ਲਾ ਕੇ ਫਿਰ ਉਹਨਾਂ ਦੀਆਂ ਵਰਸੀਆਂ ਮਨਾਉਂਦੇ ਆ, ਤੇ ਵਰਸੀਆਂ ਤੇ ਪੈਸਾ ਇਕੱਠਾ ਹੁੰਦਾ ਹੈ, ਤੇ ਉਹਦੇ ਨਾਲ ਜਿਹੜਾ ਸਾਰਾ ਸਿਸਟਮ ਚੱਲਦਾ ਹੈਗਾ। ਜਦ ਕਿ ਗੁਰਬਾਣੀ ਕਹਿੰਦੀ ਹੈ ਨਹਿ ਕਿਛ ਜਨਮੇ ਨਹਿ ਕਿਛ ਮਰੇ ਆਪਨ ਚਲਤ ਆਪ ਹੀ ਕਰੇ। ਨਾ ਕੁਛ ਜੰਮਦਾ ਹੈ ਤੇ ਨਾ ਕੁਛ ਮਰਦਾ ਹੈ, ਆਪਣੇ ਚਲਤ ਹੈਗੇ ਉਹ ਸਾਰੇ ਆਪੇ ਹੀ ਕਰਦੇ ਹੈਗੇ। ਆਪੇ ਕਰਨ ਦਾ ਮਤਲਬ ਜਿੰਨਾ ਚਿਰ ਮੇਰੇ ਅੰਦਰ ਇੱਛਾ ਹੈ ਮਾਇਆ ਦੀ, ਤਾਂ ਮੈਨੂੰ ਇਹ ਸਰੀਰ ਲੈਣਾ ਪੈਣਾ ਹੈਗਾ। ਤੇ ਜਦੋਂ ਕਿਸੇ ਜਗਿਆਸੂ ਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ, ਉਹ ਸਮਝ ਲੈਂਦਾ ਹੈ ਕਿ ਉਹ ਸਰੀਰ ਨਹੀਂ ਹੈ, ਉਹ ਆਤਮਾ ਹੈ, ਤੇ ਉਹ ਫਿਰ ਆਤਮਾ ਦੇ ਗਿਆਨ ਵੱਲ ਚੱਲਦਾ ਹੈਗਾ। ਆਤਮ ਰਸ ਜੋ ਜਾਨ ਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਂ ਮੈਂ ਰੰਚਕ ਨਹੀਂ ਭੇਵ। ਇਹ ਵੀ ਦਸਮ ਪਾਤਸ਼ਾਹ ਦਾ ਬਚਨ ਹੈ ਕਿ ਜਿਹੜਾ ਆਤਮ ਰਸ ਨੂੰ ਜਾਣ ਲੈਂਦਾ ਹੈ, ਆਤਮ ਗਿਆਨ ਨੂੰ ਜਾਣ ਲੈਂਦਾ ਹੈ, ਫਿਰ ਉਹਦੇ ਤੋਂ ਉਹਦੇ ਮੂਲ ਵਿੱਚ ਕੋਈ ਭੇਵ ਨਹੀਂ ਰਹਿ ਜਾਂਦਾ, ਕੋਈ ਫਰਕ ਨਹੀਂ ਰਹਿ ਜਾਂਦਾ। ਤੇ ਉਹ ਫਿਰ ਗਾਹਾਂ ਅੱਗੇ ਜਿਹੜਾ ਮੂਲ ਹੈ ਉਹਨੇ ਹੁਕਮ ਵਿੱਚ ਸਮਾਉਣਾ ਹੈ। ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ। ਪਹਿਲਾਂ ਇਹਨੇ ਇੱਕ ਹੋਣਾ ਹੈ, ਆਪਣਾ ਮਨ ਜਿਹੜਾ ਬਾਹਰਮੁਖੀ ਤੋਂ ਅੰਤਰਮੁਖੀ ਕਰਨਾ ਹੈ। ਜਦੋਂ ਅੰਤਰਮੁਖੀ ਹੋ ਜਾਵੇਗਾ ਤਾਂ ਫਿਰ ਇਹ ਸ਼ਬਦ ਦੀ ਵਿਚਾਰ ਕਰੇਗਾ। ਹੁਕਮ ਬੂਝ ਪਰਮ ਪਦ ਪਾਈ ਇਸ ਤੇ ਉੱਪਰ ਨਾ ਹੀ ਵਿਚਾਰ। ਫਿਰ ਇਹ ਹੁਕਮ ਦੀ ਇਹਨੂੰ ਸੋਝੀ ਆਉਂਦੀ ਆ ਵੀ ਹੁਕਮ ਜਿਹੜਾ ਗੁਰਬਾਣੀ ਦਾ ਉਪਦੇਸ਼ ਆ ਉਹਦੇ ਵਿੱਚ ਅਸਲ ਵਿੱਚ ਕਿਹਾ ਕੀ ਗਿਆ ਹੈ, ਉਹਨੂੰ ਜਿਹੜਾ ਹੈਗਾ ਫਿਰ ਉਹ ਜੀਵਨ ਵਿੱਚ ਲਾਗੂ ਕਰਨਾ। ਤੇ ਉਹ ਜਿਵੇਂ ਜਿਵੇਂ ਹੁਣ ਫਿਰ ਗੁਰਬਾਣੀ ਦੀ ਸੋਝੀ ਆਉਂਦੀ ਹੈ, ਬਾਣੀ ਦੀ ਵਿਚਾਰ ਕਰਦੇ ਆ, ਫਿਰ ਪਤਾ ਲੱਗਦਾ ਕਿ ਇਹ ਜਿਹੜੀਆਂ ਸੰਤਾਂ ਕੋਲ ਮੱਤ ਸੀਗੀ ਇਹ ਵਾਹਿਗੁਰੂ ਵਾਹਿਗੁਰੂ ਜੇ ਮਾਲਾ ਫੇਰਦੇ, ਤੁਸੀਂ ਸਾਰੇ ਦੇਖੇ ਹੁਣ ਹਰੇਕ ਦੇ ਹੱਥ ਵਿੱਚ ਮਾਲਾ ਹੈ। ਤੇ ਭਗਤ ਕਬੀਰ ਜੀ ਦਾ ਵਚਨ ਭੂਖੇ ਭਗਤ ਨਾ ਕੀਜੇ ਜੇ ਮਾਲਾ ਆਪਣੀ ਲੀਜੇ। ਜਿੰਨਾ ਚਿਰ ਅੰਦਰ ਸਰੀਰ ਵਿੱਚ ਅੰਦਰ ਮਨ ਵਿੱਚ ਹਿਰਦੇ ਵਿੱਚ ਮਾਇਆ ਦੀਆਂ ਇੱਛਾਵਾਂ ਹਨ, ਉਹਨਾਂ ਚਿਰ ਭਗਤੀ ਨਹੀਂ ਹੋ ਸਕਦੀ। ਭਗਤੀ ਕੀ ਹੈਗੀ ਆ? ਹੁਕਮ ਵਿੱਚ ਚੱਲਣਾ ਭਗਤੀ ਹੈਗੀ ਆ। ਸੱਚ ਦੇ ਗਿਆਨ ਨੂੰ ਸਮਝਣਾ ਸਮਝਾਉਣਾ ਭਗਤੀ ਹੈਗੀ ਆ। ਕਿਉਂਕਿ ਉਹਦੇ ਨਾਲ ਜਿਹੜਾ ਮਨ ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ, ਉਹਦੇ ਨਾਲ ਮਨ ਵੱਜਿਆ ਰਹਿੰਦਾ ਹੈ। ਤੇ ਗੁਰ ਜਿਹੜਾ ਹੈਗਾ, ਗਿਆਨ ਤੋਂ ਬਗੈਰ ਮਨ ਨੂੰ ਬੰਨਿਆ ਨਹੀਂ ਜਾ ਸਕਦਾ ਕੋਈ ਵੀ ਤਰੀਕੇ ਨਾਲ। ਪਰ ਇਹਨਾਂ ਦੇ ਜਿਹੜੇ ਤਰੀਕੇ ਤੁਸੀਂ ਦੇਖੇ ਹੋਣੇ ਆ, ਕੋਈ ਕਹਿੰਦਾ ਇੰਨੇ ਘੰਟੇ ਪਾਣੀ 'ਚ ਬਾਬਾ ਖੜਾ ਰਿਹਾ, 3 ਦਿਨ ਪਾਣੀ 'ਚ ਖੜਾ ਰਿਹਾ, ਫਿਰ ਇੱਕ ਸਿੱਖ ਆਇਆ ਉਹਨਾਂ ਲਈ ਭੋਜਨ ਲੈ ਕੇ, ਤੇ ਬਾਬੇ ਨੂੰ ਭੋਜਨ ਛਕਾਇਆ। ਪਰ ਇਹ ਹੱਠ ਕਰ ਮਰੇ ਨਾ ਲੇਖੇ ਪਾਵੇ। ਗੁਰਬਾਣੀ ਕਹਿੰਦੀ ਇਹ ਹੱਠ ਕਰਮ ਹੈਗਾ। ਇਸ ਦਾ ਮਤਲਬ ਇਹ ਜਿਹੜੀਆਂ ਮੱਤਾਂ ਆਪਣੇ ਕੋਲ ਪ੍ਰਚਾਰੀਆਂ ਜਾ ਰਹੀਆਂ ਹਨ, ਜੋ ਆਮ ਚੱਲ ਰਿਹਾ ਹੈਗਾ ਸੁਸਾਇਟੀ ਵਿੱਚ, ਸਿੱਖ ਜਗਤ ਵਿੱਚ, ਇਹ ਸਭ ਇਹ ਝੂਠ ਦੇ ਪਲੰਦੇ ਹੀ ਹੈਗੇ ਆ। ਗੁਰਬਾਣੀ ਦੀ ਵਿਚਾਰ ਕੋਈ ਬਿਰਲਾ ਗੁਰਮੁਖ ਹੁੰਦਾ ਹੈ, ਉਹ ਕਰਦਾ ਹੈ। ਜਿਹੜਾ ਕਰਦਾ ਹੈ ਉਹਨੂੰ ਜਿੰਨੀ ਕੁ ਸੋਝੀ ਆਉਂਦੀ ਹੈ ਉਹਦੇ ਨਾਲ ਉਹਦੇ ਅੰਦਰ ਸੰਤੋਖ ਪੈਦਾ ਹੁੰਦਾ ਹੈ। ਤੇ ਜਿਹਨੂੰ ਸੰਤੋਖ ਹੁੰਦਾ, ਸੰਤੋਖ ਤੋਂ ਬਾਅਦ ਫਿਰ ਨਾਮ ਮਿਲਦਾ ਹੈ। ਨਾਮ ਦਾ ਮਤਲਬ ਸੱਚ ਦੀ ਸੋਝੀ ਆਉਂਦੀ ਹੈ। ਅੰਮ੍ਰਿਤ ਰਸ ਕਿਹਾ ਗਿਆ। ਹੁਣ ਇੱਕ ਰਸ ਹੁੰਦਾ ਜਿਹੜਾ ਸਰੀਰਾਂ ਦੀ, ਜੋ ਵੀ ਗੰਨੇ ਦਾ ਰਸ ਕਹਿ ਲਓ, ਜਿਵੇਂ ਜੂਸ ਕਹਿ ਲਓ, ਉਹਨੂੰ ਉਹ ਸੰਸਾਰੀ ਰਸ ਹੈਗੇ, ਉਹਨੂੰ ਰਸ ਕਸ, ਕਿਉਂਕਿ ਥੋੜ੍ਹੀ ਦੇਰ ਬਾਅਦ ਉਹ ਕਸ ਜਾਂਦੇ ਹਨ। ਜਿਵੇਂ ਤੁਸੀਂ ਗੰਨੇ ਦਾ ਰਸ ਪੀਤਾ, ਥੋੜ੍ਹੀ ਦੇਰ ਬਾਅਦ ਬਾਹਰ ਉਲਟੀ ਆ ਗਈ ਤਾਂ ਉਹ ਕਸ ਗਿਆ। ਪਰ ਜਿਹੜਾ ਅੰਮ੍ਰਿਤ ਰਸ ਹਰ ਕੀਰਤਨੋਂ ਕੋ ਬਿਰਲਾ ਪੀਵੇ, ਇਹ ਜਿਹੜਾ ਰਸ ਪੀ ਲੈਂਦਾ ਹੈਗਾ ਫਿਰ ਇਹ ਕੱਸਦਾ ਨਹੀਂ ਹੈਗਾ, ਇਹ ਗੁਣ ਬਣ ਜਾਂਦਾ ਹੈ। ਫਿਰ ਉਹ ਗੁਰਬਾਣੀ ਦੀ ਵਿਚਾਰ ਕਰਦਾ ਹੈ। ਇਹਨੂੰ ਕਿਹਾ ਅੰਮ੍ਰਿਤ ਰਸ ਹਰ ਕੀਰਤਨੋਂ ਕੋ ਬਿਰਲਾ ਪੀਵੇ, ਵਜੋ ਨਾਨਕ ਮਿਲੇ ਏਕ ਨਾਮ
ਰਿੱਧ ਜਪ ਜਪ ਜੀਵੇ। ਹੁਣ ਜਿਹੜਾ ਜਿਹਨੂੰ ਵੀ ਮਿਲ ਜਾਂਦਾ ਹੈ ਉਹ ਹਿਰਦੇ ਵਿੱਚ ਸਮਝ ਸਮਝ ਕੇ ਉਹਦਾ ਵਿਖਿਆਨ ਕਰਦਾ ਹੈ, ਦੂਸਰਿਆਂ ਨੂੰ ਵੀ ਸਮਝਾਉਂਦਾ ਹੈ ਵੀ ਸਤਿਗੁਰ ਜੀ ਕੀ ਕਹਿਣਾ ਚਾਹੁੰਦੇ ਹਨ। ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਵੈਭੰਗ ਗੁਰ ਪ੍ਰਸਾਦ। ਇੱਕ ਦੇ ਨਾਲ 8 ਗੁਣ ਲੱਗੇ ਹਨ। ਇੱਕ ਜਿਹੜਾ ਸਾਬਤ ਸੂਰ ਦਸਤਾਰ ਸਿਰਾ, ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਵੈਭੰਗ। ਗੁਰ ਪ੍ਰਸਾਦ ਗਿਆਨ ਦੀ ਕਿਰਪਾ ਦੇ ਨਾਲ ਇਹਦੀ ਸਮਝ ਆਉਂਦੀ ਹੈ। ਜਿਹੜਾ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਲੈ ਲੂਗਾ, ਉਪਦੇਸ਼ ਗੁਰੂ ਸੁਣ ਮੰਨਿਆ ਤੁਰ ਮਸਤਕ ਪੂਰਾ ਭਾਗ ਜੀਓ। ਜਿਹੜਾ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਲੂਗਾ ਉਹਦਾ ਪੂਰਾ ਭਾਗ ਹੋ ਜਾਊਗਾ। ਪੂਰਾ ਭਾਗ ਕੇ ਜਿੰਨੇ ਜਿਹੜਾ ਹਿਰਦੇ ਵਿੱਚ ਭਰਮ ਸੀਗਾ, ਜਿੰਨਾ ਅੰਦਰ ਹਨੇਰਾ ਸੀ, ਉਹ ਖਤਮ ਹੋ ਜਾਂਦਾ ਹੈ ਤੇ ਫਿਰ ਅੰਦਰ ਚਾਨਣ ਹੋ ਜਾਂਦਾ। ਉਦੋਂ ਪੂਰਾ ਭਾਗ ਉਹਨੂੰ ਪੂਰਾ ਭਾਗ ਕਹਿੰਦੇ ਹਨ। ਹੋਰ ਇਹ ਜਿਹੜੇ 8 ਗੁਣ ਹੈਗੇ ਉਹਦੇ ਵਿੱਚ ਪ੍ਰਗਟ ਹੋ ਜਾਂਦੇ, ਉਹਨੂੰ 8 ਗੁਣਾਂ ਦੀ ਸੋਝੀ ਹੁੰਦੀ ਹੈ। ਪਹਿਲਾਂ ਤਾਂ ਗੁਣਾਂ ਦੀ ਸੋਝੀ ਹੋਣੀ ਕਿ ਇਹ ਗੁਣ ਹੈ ਕੀ। ਅਸ਼ਟਮੀ ਅਸ਼ਟ ਧਾਤ ਕੀ ਕਾਇਆ ਤਾਂ ਮੈਂ ਅਕੁਲ ਮਹਾਨਿਧੀ ਰਾਇਆ। ਭਗਤ ਕਬੀਰ ਜੀ ਨੇ ਇਹ ਅਸ਼ਟਮੀ ਅਸ਼ਟ ਧਾਤ ਦੀ ਕਾਇਆ ਬਣਾਈ ਸੀ। ਇਹਦੇ ਵਿੱਚ 8 ਗੁਣ ਹਨ। ਸਤਿਗੁਰ ਨਾਨਕ ਦੇਵ ਜੀ ਨੇ ਉਹ 8 ਗੁਣ ਜਿਹੜੇ ਹੈਗੇ ਉਹਨਾਂ 8 ਗੁਣਾਂ ਤੋਂ ਹੀ ਸ਼ੁਰੂ ਕੀਤਾ ਹੈ ਤੇ ਉਹ 8 ਗੁਣਾਂ ਦੀ ਹੀ ਸਾਰੀ ਗੁਰਬਾਣੀ ਵਿਖਿਆਨ ਕਰਦੀ ਹੈਗੀ ਆ। ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਹੁਣ ਇਹ 8 ਗੁਣਾਂ ਨੂੰ ਜਿਹੜਾ ਘੜਦਾ ਹੈਗਾ ਤੇ ਉਹਦੇ ਅੰਦਰ ਸ਼ਬਦ ਦਾ ਵਿਕਾਸ ਹੋ ਜਾਂਦਾ ਹੈ। 8 ਗੁਣਾਂ ਨੂੰ ਘਾੜਨ ਦਾ ਮਤਲਬ 8 ਗੁਣਾਂ ਦੀ ਸੋਝੀ ਜਿਹੜਾ ਲੈਂਦਾ ਹੈ, ਉਹਦੇ ਅੰਦਰ ਫਿਰ ਚਾਨਣ ਹੋ ਜਾਂਦਾ। ਉਹਨੂੰ ਇੱਕ ਇੱਕ ਗੁਣ ਦੀ ਜਾਣਕਾਰੀ ਹੁੰਦੀ ਕਿ ਇੱਕ ਇੱਕ ਗੁਣ ਕਿੰਨਾ ਕੀਮਤੀ ਹੈ। ਤਾਂ ਕਹਿੰਦੇ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ ਅਮੁੱਲ ਭੰਡਾਰ। ਫਿਰ ਉਹਨੂੰ ਪਤਾ ਲੱਗਦਾ ਹੈ ਕਿ ਇਹ ਅਮੁੱਲ ਗੁਣ ਹੈਗੇ, ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ ਤੇ ਇਹ ਅਮੁੱਲਾ ਹੀ ਭੰਡਾਰ ਹੈਗਾ ਤੇ ਇਹਨਾਂ ਦਾ ਫਿਰ ਜਿਹੜਾ ਵਪਾਰ ਉਹ ਵੀ ਮੁੱਲ ਤੋਂ ਰਹਿਤ ਹੀ ਹੈਗਾ। ਪਰ ਇਹ ਤਾਂ ਜਿਹੜਾ ਝੂਠ ਹੈਗਾ ਉਹ ਵਿਕਦਾ ਹੈ, ਸੱਚ ਵਿਕਦਾ ਨਹੀਂ ਹੈ। ਇਸ ਕਰਕੇ ਬਹੁਤੇ ਜਿਹੜੇ ਹੈਗੇ ਉਹ ਸੱਚ ਸੁਣਨਾ ਚਾਹੁੰਦੇ ਹੀ ਨਹੀਂ ਹੈਗੇ। ਹੁਣ ਓਂਕਾਰ ਦਾ ਮਤਲਬ ਹੈਗਾ ਜੋਤ ਜਮਾ ਇੱਛਾ। ਜੋਤ ਜਮਾ ਆਕਾਰ, ਇੱਛਾ ਹੀ ਆਕਾਰ ਹੈ। ਜਿਹੜਾ ਅਕਾਲ ਮੂਰਤ ਹੈ, ਜਿਹੜਾ ਇੱਕ ਹੈਗਾ, ਉਹਦੇ ਅੰਦਰ ਇੱਛਾ ਸਿਰਫ ਸੱਚ ਦਾ ਗਿਆਨ ਦੀ ਹੈਗੀ ਆ, ਉਪਦੇਸ਼ ਦੀ ਹੈਗੀ ਆ। ਉਹ ਹੁਕਮ ਦੇ ਨਾਲ ਜੁੜਿਆ ਹੋਇਆ ਜਿਹੜਾ ਹੈਗਾ ਉਹ ਓਂਕਾਰ ਹੈ। ਓਂਕਾਰ ਕੀਆ ਜਿਨ ਚਿਤ, ਜਿਨ੍ਹਾਂ ਨੇ ਆਪਣਾ ਮਨ ਜਿੱਤਿਆ ਹੋਇਆ ਹੈ ਉਹ ਓਂਕਾਰ ਹਨ। ਜੋਤ ਜਮਾਕਾਰ, ਜੋਤ ਜਮਾ ਸੱਚ ਦੀ ਇੱਛਾ। ਸਤਨਾਮ ਸੱਚ ਜਮਾ ਗਿਆਨ। ਸੱਤ ਜਿਹੜਾ ਹਰੇਕ ਦਾ ਮੂਲ ਬ੍ਰਹਮ ਸੱਤ ਹੈਗਾ ਤੇ ਉਹਦੇ ਵਿੱਚ ਜਿਹਦੇ ਵਿੱਚ ਗਿਆਨ ਹੈ ਉਹ ਬ੍ਰਹਮ ਗਿਆਨ ਹੀ ਹੈਗਾ, ਜਿਹਦੇ ਵਿੱਚ ਨਹੀਂ ਗਿਆਨ ਹੈਗਾ ਉਹ ਇਕੱਲਾ ਬ੍ਰਹਮ ਹੈ ਤੇ ਉਹਦਾ ਜਿਹੜਾ ਮਨ ਹੈਗਾ ਉਹ ਬ੍ਰਹਮਾ ਹੈਗਾ। ਕਰਤਾ ਪੁਰਖ, ਹੁਣ ਕਰਤਾ ਜਿਹੜਾ ਅਨਪੈ ਹੋਏ ਸੋ ਕਰਤਾ ਰਹੇ। ਜਿਹੜਾ ਅੰਦਰ ਜਿਨ੍ਹਾਂ ਦੀ ਇੱਛਾ ਸ਼ਕਤੀ ਹੁਕਮ ਜਿਹੜਾ ਸਾਰਿਆਂ ਨੂੰ ਅੱਗੇ ਤੋਂ ਅੱਗੇ ਗਿਆਨ ਦੇ ਰਿਹਾ ਹੈਗਾ ਉਹ ਕਰਤਾ ਪੁਰਖ ਹੈਗਾ। ਕਰਤਾ ਪੁਰਖ ਸਤਨਾਮ ਤੇ ਕਰਤਾ ਪੁਰਖ, ਸੱਚ ਨਾਮ ਕਰਤਾ ਪੁਰਖ ਇਹ ਰਤਨਾ ਖਾਣੀ। ਜੋ ਜਨ ਭੇਟੇ ਸਾਧ ਸੰਗ ਸੋ ਹਰ ਰੰਗ ਮਾਣੀ। ਹੁਣ ਕਰਤਾ ਪੁਰਖ ਕਹਿ ਲਓ ਜਾਂ ਸਤਨਾਮ ਕਹਿ ਲਓ ਜਾਂ ਬ੍ਰਹਮ ਗਿਆਨੀ ਕਹਿ ਲਓ, ਇਹ ਰਤਨਾ ਖਾਣ, ਇਹ ਰਤਨਾਂ ਦੀ ਖਾਣ ਹਨ। ਰਤਨਾਂ ਦੀ ਖਾਣ ਇਹਨਾਂ ਦਾ ਮਤਲਬ ਹੈ ਇਹਦੇ ਬਿਨਾਂ ਵਿੱਚ ਸੱਚ ਦਾ ਗਿਆਨ ਹੈਗਾ। ਤੇ ਜੋ ਜਨ ਭੇਟੇ ਸਾਧ ਸੰਗੀ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈਗਾ ਹਰ ਰੰਗ ਮਾਣੀ। ਹਰ ਰੰਗ ਜਿਹੜਾ ਸੱਚ ਦੇ ਗਿਆਨ ਦਾ ਉਹ ਰੰਗ ਮਾਣਦੇ ਹੁੰਦੇ ਹਨ, ਉਹ ਇੱਕ ਹੁੰਦੇ ਹਨ। ਉਹ ਇੱਕ ਵਿੱਚ ਇੱਕ, ਉਹ ਜਿਹੜਾ ਇੱਕ ਹੈ ਉਹੀ ਸਤਨਾਮ ਹੈ, ਉਹੀ ਕਰਤਾ ਪੁਰਖ ਹੈ, ਉਹੀ ਓਂਕਾਰ ਹੈ। ਅੱਗੇ ਆ ਜਾਂਦਾ ਹੈਗਾ ਨਿਰਭਉ। ਨਿਰਭਉ ਸੰਗ ਤੁਮਾਰੇ ਬਸਤਾ ਇਹ ਡਰਨ ਕਹਾਂ ਤੇ ਆਇਆ। ਹੁਣ ਜਿਹੜਾ ਇੱਕ ਹੈ ਜਿਹਦਾ ਫਿਜ਼ੀਕਲ ਬਾਡੀ ਨਹੀਂ ਹੈ ਉਹ ਹੀ ਅਕਾਲ ਮੂਰਤ ਹੈਗਾ। ਹੁਣ ਜਿਹੜਾ ਨਿਰਭਉ ਉਹ ਹੀ ਹੋ ਸਕਦਾ ਜਿਹਦਾ ਸਰੀਰ ਨੇ, ਸਰੀਰ ਕਰਕੇ ਤਾਂ ਹਰੇਕ ਨੂੰ ਖਤਰਾ, ਪਰ ਜਿਹਨੂੰ ਸੱਚ ਦਾ ਗਿਆਨ ਹੋ ਜਾਂਦਾ ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਇਹ ਬਾਡੀ ਨਹੀਂ ਹੈਗਾ, ਮੈਂ ਆਤਮਾ ਹਾਂ। ਤੇ ਆਤਮਾ ਨੂੰ ਕਾਹਦਾ ਖਤਰਾ ਹੈਗਾ, ਸਰੀਰ ਜਾਂਦਾ ਤੇ ਜਾਵੇ, ਕਿਉਂਕਿ ਸਰੀਰ ਜਿਹੜਾ ਹੈਗਾ ਇਹ 5 ਤੱਤ ਦਾ ਬਣਿਆ ਹੋਇਆ ਹੈ ਤੇ ਜਿਹੜੀ ਵਿੱਚ ਆਤਮਾ ਹੈਗੀ ਆ ਉਹ ਨਾ ਜੰਮਦੀ ਆ ਤੇ ਨਾ ਮਰਦੀ ਹੈਗੀ ਆ। ਉਹ ਸਿਰਫ ਆਪਣੇ ਗਿਆਨ 'ਚ ਜਿਹਨਾਂ ਦੇ
ਕਮੀ ਆਈ ਹੈ, ਉਹਨਾਂ ਨੇ ਇਹ ਸਰੀਰ ਲਏ ਹੋਏ ਹਨ ਤੇ ਉਹ ਅਗਿਆਨ ਅੱਗੇ ਤੋਂ ਅੱਗੇ ਲੈ ਰਹੇ ਹਨ। ਪਰ ਜਿਹੜੇ ਇੱਕ ਹਨ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੁਕਮ ਹੈਗੀ, ਉਹ ਇਹਨਾਂ ਨੂੰ ਅੱਗੇ ਤੋਂ ਅੱਗੇ ਗਾਈਡ ਕਰ ਰਹੀ ਹੈ। ਉਹ ਇੱਕ ਹਨ ਤੇ ਉਹਨਾਂ ਵਿੱਚ ਉਹ 8 ਗੁਣ ਉੱਪਰ ਵਾਲੇ ਹਨ। ਇੱਥੇ ਜਿਹੜਾ ਵੀ ਹੋਰ ਉਹਦੇ ਵਿੱਚ 8 ਗੁਣ ਹੋ ਜਾਣਗੇ, ਉਹ ਵੀ ਉਹਨਾਂ ਏਕ ਅਨੇਕੇ ਮਿਲ ਗਿਆ, ਏਕ ਸਮਾਨਾ ਏਕ। ਉਹ ਅਨੇਕ ਜਿਹੜੇ ਹਨ, ਜਿਹੜੇ ਸੱਚ ਸਰੂਪ ਹਨ, ਅਕਾਲ ਮੂਰਤ ਹਨ, ਉਹਨਾਂ ਵਿੱਚ ਇਹ ਵੀ ਮਿਲ ਸਕਦਾ ਹੈ ਜੇ ਸੱਚ ਦਾ ਗਿਆਨ ਲੈ ਲਵੇ। ਨਿਰਵੈਰ, ਨਿਰਵੈਰ ਵੀ ਉਹੀ ਹੋ ਸਕਦਾ ਹੈ ਜਿਹੜਾ ਇੱਕ ਹੈਗਾ। ਸਤਿਗੁਰ ਅੰਦਰੋਂ ਨਿਰਵੈਰ ਹੈ। ਜਿਹੜਾ ਸਤਿਗੁਰ ਆ, ਜਿਹਨੂੰ ਸੱਚ ਦਾ ਗਿਆਨ ਹੈ, ਉਹ ਹਿਰਦੇ ਵਿੱਚ ਉਹਨੇ ਨਿਰਵੈਰ ਦਾ ਗੁਣ ਧਾਰਨ ਕੀਤਾ ਹੁੰਦਾ ਹੈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਉਹਨੂੰ ਪਤਾ ਹੁੰਦਾ ਕਿ ਸਾਰੇ ਆਪਣੇ ਮਿੱਤਰ ਹਨ ਤੇ ਸਾਰੇ ਸਾਜਨ ਹਨ, ਸਿਰਫ ਅਗਿਆਨਤਾ ਦੇ ਕਰਕੇ ਆਪਸ ਵਿੱਚ ਲੜ ਰਹੇ ਹਨ, ਲੜ ਝਗੜ ਰਹੇ ਹਨ ਆਪਣੀਆਂ ਮੈਂ ਮੇਰੀ ਵਿੱਚ ਫਸੇ ਹੋਣ ਕਰਕੇ। ਅਕਾਲ ਮੂਰਤ, ਅਕਾਲ ਮੂਰਤ ਸਾਧ ਸੰਤਨ ਕੀ ਠਾਹਰ ਨੀਕੀ ਧਿਆਨ ਕੋ। ਹੁਣ ਕਹਿੰਦੇ ਸਭ ਤੋਂ ਚੰਗੀ ਠਾਹਰ ਜਗ੍ਹਾ ਹੈਗੀ ਆ ਜਿਹੜੀ ਅਕਾਲ ਮੂਰਤ, ਧਿਆਨ ਲਾਉਣ ਵਾਸਤੇ। ਹੁਣ ਅਕਾਲ ਮੂਰਤ ਕੀ ਹੈ? ਜਿਹੜਾ ਗੁਰਬਾਣੀ ਵਿੱਚ ਉਪਦੇਸ਼ ਹੈ, ਗਿਆਨ ਹੈ, ਉਹਨੂੰ ਜਿਹੜਾ ਸਮਝ ਰਿਹਾ ਹੈਗਾ, ਤੇ ਉਹ ਆਪ ਅਕਾਲ ਮੂਰਤ ਹਨ, ਜਿਨ੍ਹਾਂ ਦਾ ਉਪਦੇਸ਼ ਹੈਗਾ ਗੁਰਬਾਣੀ ਵਿੱਚ, ਤੇ ਜਿਹੜਾ ਉਹਨੂੰ ਸਮਝ ਰਿਹਾ ਉਹ ਵੀ ਅਕਾਲ ਮੂਰਤੀ ਬਣ ਜਾਂਦਾ ਹੈ। ਇਸ ਕਰਕੇ ਇਹ ਸਭ ਤੋਂ ਚੰਗਾ ਧਿਆਨ ਹੈ ਜੇ ਕਿਸੇ ਨੇ ਲਾਉਣਾ ਹੈ ਤਾਂ ਗੁਰਬਾਣੀ ਦੀ ਗੁਰ ਕੀ ਸੇਵਾ, ਸ਼ਬਦ ਵਿਚਾਰ, ਹਉਮੈ ਮਾਰੇ ਕਰਨੀ ਸਾਰ। ਹਉਮੈ ਨੂੰ ਮਾਰਨਾ ਇਹ ਔਖਾ ਕੰਮ ਹੈਗਾ, ਪਰ ਇਹ ਸਭ ਤੋਂ ਵਧੀਆ ਹੈਗਾ, ਤੇ ਉਹ ਫਿਰ ਅਕਾਲ ਮੂਰਤ ਬਣ ਜਾਂਦਾ ਹੈ। ਅਜੂਨੀ, ਜਿੰਨਾ ਚਿਰ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਆਪਾਂ ਜੂਨ ਵਿੱਚ ਆ, ਸਰੀਰ ਜਿਹੜਾ ਜੂਨ ਨਹੀਂ ਹੈਗਾ, ਜਿੰਨੇ ਵੀ ਫਿਜ਼ੀਕਲ ਬਾਡੀ ਹੈ ਸਾਰੀਆਂ ਜੂਨਾਂ ਹਨ। ਪਰ ਜਿਹੜਾ ਅਕਾਲ ਮੂਰਤ ਨਾਲ ਸੱਚ ਦੇ ਗਿਆਨ ਨਾਲ ਜੁੜ ਜਾਂਦਾ ਹੈ, ਉਹ ਅਕਾਲ ਮੂਰਤ ਬਣ ਜਾਂਦਾ ਹੈ ਤੇ ਅਜੂਨੀ ਹੋ ਜਾਂਦਾ ਹੈ। ਪਰ ਜਿਹਨੂੰ ਜਿਹੜਾ ਨਹੀਂ ਜੁੜਦਾ, ਉਹ ਜੂਨਾਂ ਵਿੱਚ ਘੁੰਮਦਾ ਰਹਿੰਦਾ ਹੈ। ਅੱਗੇ ਸ਼ਬਦ ਆਉਂਦਾ ਸਵੈ ਭੰਗ। ਆਮ ਤੌਰ ਤੇ ਸਾਰੇ ਹੀ ਜਿਹੜੇ ਸੈ ਭੰਗ ਪੜ੍ਹਦੇ ਹਨ, ਪਰ ਇਹ ਜਿਹੜਾ ਸ਼ਬਦ ਸਵੈ ਭੰਗ, ਸਵੈ ਭੰਗ ਦਾ ਮਤਲਬ ਆਪਣੇ ਮਨ ਨੂੰ ਆਪ ਭੰਗ ਕਰ ਲੈਣਾ। ਹੁਣ ਜਿੰਨਾ ਚਿਰ ਕਿਸੇ ਦੇ ਅੰਦਰ ਸੱਚ ਦੀ ਇੱਛਾ ਨਹੀਂ ਹੈ ਤਾਂ ਉਹ ਸਵੈ ਭੰਗ, ਉਹਦੀ ਆਪਣੀ ਇੱਛਾ ਤੇ ਖੜਾ ਹੈ ਕਿ ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਉਹਦੇ ਹੱਥ ਆਪਣੇ ਹੱਥ ਵਿੱਚ ਹੈ ਕਿ ਉਹਨੇ ਪੈਰ ਤੇ ਕੁਹਾੜਾ ਮਾਰਨਾ ਹੈ, ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣਾ ਹੈ, ਜਾਂ ਹੁਕਮ ਵਿੱਚ ਚੱਲਣਾ ਹੈ, ਜਾਂ ਗੁਰਬਾਣੀ ਅਨੁਸਾਰ ਚੱਲਣਾ ਹੈਗਾ। ਇਸ ਕਰਕੇ ਜਿਹੜਾ ਸਵੈ ਭੰਗ ਸ਼ਬਦ ਹੈਗਾ, ਸਵੈ ਭੰਗ ਸ਼ਬਦ ਹੈਗਾ, ਤੇ ਗਲਤੀ ਦੇ ਨਾਲ ਸੈ ਭੰਗੇ ਪੜ੍ਹੀ ਜਾਂਦੇ, ਕਿਉਂਕਿ ਵਾਹਵਾ ਪੈਰਾਂ ਵਿੱਚ ਹੁੰਦਾ ਸੀ ਪਹਿਲਾਂ, ਹੁਣ ਇਹ ਕਿਤੇ ਛਾਪੇ ਵਿੱਚ ਅੱਗੇ ਪਿੱਛੇ ਹੋ ਗਿਆ, ਤੇ ਇਸ ਕਰਕੇ ਇਹ ਸੈ ਭੰਗੇ ਪੜ੍ਹੀ ਜਾਂਦੇ ਹਨ। ਗੁਰ ਪ੍ਰਸਾਦ। ਹੁਣ ਜਿਹਨੂੰ 8 ਗੁਣਾਂ ਦੀ ਸਵੈ ਭੰਗ ਦਾ ਮਤਲਬ ਹਿਰਦੇ ਨਾਮ ਨਾ ਹੀ ਮਨ ਭੰਗ। ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਹੁੰਦਾ ਹੈ, ਸੱਚ ਦਾ ਗਿਆਨ ਹੁੰਦਾ, ਉਹਨਾਂ ਦਾ ਮਨ ਭੰਗ ਨਹੀਂ ਹੁੰਦਾ। ਭੰਗ ਦਾ ਮਤਲਬ ਹੈਗਾ ਮਾਇਆ ਦੀਆਂ ਇੱਛਾਵਾਂ ਮਨ ਵਿੱਚ ਨਹੀਂ ਹੁੰਦੀਆਂ। ਪਰ ਜਿਨ੍ਹਾਂ ਦਾ ਮਨ ਭੰਗ ਹੈਗਾ, ਜਾਂ ਕਿ ਮਨ ਵਿੱਚ ਭਰਮ ਹੈ, ਜਿਨ੍ਹਾਂ ਦੇ ਮਨ ਵਿੱਚ ਭਰਮ ਹੈ, ਉਹਨਾਂ ਦਾ ਮਨ ਭੰਗ ਹੋ ਜਾਂਦਾ, 2 ਟੁਕੜੇ ਹੋ ਜਾਂਦਾ ਹੈ। ਹੁਣ ਜਿੰਨਾ ਚਿਰ 2 ਟੁਕੜੇ ਹਨ, 2 ਵਿਚਾਰ ਹਨ ਕਿ ਮੈਂ ਵੀ ਕੁਛ ਕਰਦਾ ਹੈ, ਹੁਕਮ ਵੀ ਕੁਛ ਕਰਦਾ ਹੈ, ਤੇ ਇੰਨਾ ਚਿਰ ਜਿਹੜਾ ਇਹਦਾ ਤਾਲਮੇਲ ਨਹੀਂ ਬਹਿੰਦਾ ਹੈਗਾ। ਆਸਾ ਮਹੱਲਾ ਪਹਿਲਾ। ਵਾਰ ਸ਼ਲੋਕਾਂ ਨਾਲ। ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜੇ ਕੀ ਧੁਨੀ। ਇਹ ਵਾਰ ਸ਼ਲੋਕਾਂ ਦੇ ਨਾਲ ਹੈਗੀ ਆ, ਸ਼ਲੋਕ ਵੀ ਇਹਦੇ ਨਾਲ ਹੈਗੇ ਆ, ਪਰ ਜਿਹੜੀ ਇਹ ਧੁਨੀ ਜਿਹੜੀ ਵਿੱਚ ਗਾਵਣਾ ਹੈਗਾ, ਇਹ ਟੁੰਡੇ ਅਸ ਰਾਜੇ ਦੀ ਧੁਨੀ ਹੈ। ਜਿਹੜਾ ਟੁੰਡਾ, ਜਿਵੇਂ ਬੋਲੀਆਂ, ਜਿਹੜੇ ਇਲਾਕੇ ਦੀਆਂ ਬੋਲੀਆਂ, ਉਹਦੇ ਆਧਾਰ ਤੇ ਉਹ ਧੁਨੀ ਵਿੱਚ ਇਹਨੂੰ ਵਾਰ ਨੂੰ ਗਾਉਂਦੇ ਹਨ। ਸ਼ਲੋਕ ਮਹੱਲਾ ਪਹਿਲਾ। ਬਲਹਾਰੀ ਗੁਰ ਆਪਣੇ, ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਸਤਿਗੁਰੂ ਨਾਨਕ ਦੇਵ ਜੀ ਉਪਦੇਸ਼ ਕਰ ਰਹੇ ਹਨ ਕਿ ਅਸੀਂ ਆਪਣੇ ਗਿਆਨ ਤੋਂ ਬਲਹਾਰ ਜਾਂਦੇ ਹਾਂ। ਇੱਕ ਦਿਹਾੜੀ ਦੇ ਵਿੱਚ ਅਨੇਕਾਂ ਵਾਰ, ਕੋਈ ਗਿਣਤੀ ਨਹੀਂ ਹੈਗੀ, ਸਦਵਾਰ, ਸਦਾ ਵਾਸਤੇ। ਜਿਹਨੇ ਕਹਿੰਦੇ ਅਸੀਂ ਮਾਨਸ ਤੋਂ ਦੇਵਤੇ ਕਰ ਦਿੱਤੇ, ਤਾਂ ਉਹਨੂੰ ਬਹੁਤੀ ਦੇਰ ਨਹੀਂ ਲੱਗੀ। ਜਿਹਨੇ ਇੱਕ ਛਿਣ ਵਿੱਚ ਇਹ ਕਹਿ ਲਓ ਕਿ ਜਦੋਂ ਕੋਈ ਇਸੇ ਨੂੰ ਗਿਆਨ ਹੁੰਦਾ, ਇੱਕ ਚਿੱਤ ਇੱਕ ਛਿਣ ਜਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਚਿੱਤ ਹੋ ਕੇ, ਇੱਕ ਮਨ ਚਿੱਤ ਹੋ ਕੇ ਜਦੋਂ ਕੋਈ ਧਿਆਉਂਦਾ ਹੈ, ਤੇ ਉਹਨੂੰ ਆਪਣੀ ਸਮਝ ਪੈ ਜਾਂਦੀ ਹੈਗੀ ਕਿ ਤੂੰ ਸਰੀਰ ਨਹੀਂ ਹੈ, ਤੂੰ ਆਤਮਾ ਹੈ।
ਫਿਰ ਉਹਨੂੰ ਇਹ ਮਾਨਸ ਜਿਹੜਾ ਹੈਗਾ, ਆਪਣੇ ਆਪ ਨੂੰ ਪਹਿਲਾਂ ਆਪਾਂ ਮਾਨਸ ਸਮਝਦੇ ਹਾਂ, ਬੰਦਾ ਸਮਝਦਾ, ਮਨੁੱਖ ਸਮਝਦੇ ਹਾਂ। ਮਾਨਸ ਤੋਂ ਫਿਰ ਦੇਵਤਾ ਬਣ ਜਾਂਦਾ ਹੈ। ਦੇਵਤਾ ਬਣਦਾ, ਦੇਵਤੇ ਦਾ ਮਤਲਬ ਹੁੰਦਾ ਜਿਹੜਾ ਹੁਕਮ ਅਨੁਸਾਰ ਚੱਲਣਾ, ਉਹ ਦੇਵਤਾ ਹੈਗਾ। ਤੇ ਜਿਹੜਾ ਹੁਕਮ ਦੀ, ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣਾ, ਉਹਨੂੰ ਰਾਖਸ਼ ਬੁੱਧੀ ਕਿਹਾ ਗਿਆ ਹੈ। ਉਹਨੂੰ ਆਪਣੇ ਰਾਖਸ਼ਸ ਕਹਿੰਦੇ ਹਨ। ਤੇ ਪਾਪੀ ਵੀ ਉਹਨੂੰ ਕਹਿ ਦਿੱਤਾ ਹੈਗਾ ਗੁਰਬਾਣੀ ਵੀ, ਜਿਹੜਾ ਹੁਕਮ ਦਾ ਵਿਰੋਧ ਕਰਦਾ ਹੈ। ਤੇ ਕਹਿੰਦੇ ਅਸੀਂ ਉਸ ਗਿਆਨ ਤੋਂ, ਜਿਵੇਂ ਹੁਣ ਆਪਾਂ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਉਪਦੇਸ਼ ਹੈਗਾ, ਉਹ ਤੋਂ ਉਹਦੇ ਅੱਗੇ ਆਪਣਾ ਸਿਰ ਝੁਕਾਉਣਾ ਚਾਹੀਦਾ। ਉਹਦੇ ਵਿੱਚ ਜੋ ਗਿਆਨ ਹੈ, ਉਹਦੇ ਅਨੁਸਾਰ ਆਪਣਾ ਜੀਵਨ ਜੀਣਾ ਚਾਹੀਦਾ ਹੈ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ। ਮਹੱਲਾ ਦੂਜਾ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ। ਹੁਣ ਜਿਹੜੀ ਪਹਿਲਾਂ ਗੱਲ ਸਤਿਗੁਰੂ ਨਾਨਕ ਦੇਵ ਜੀ ਨੇ ਕਹੀ ਸੀ, ਉਹੋ ਹੀ ਗੱਲ ਨੂੰ ਦੁਹਰਾ ਰਹੇ ਹਨ ਗੁਰੂ ਅੰਗਦ ਦੇਵ ਜੀ। ਉਸੇ ਗੱਲ ਤੇ ਮੋਹਰ ਲਾ ਰਹੇ ਹਨ। ਕਹਿੰਦੇ ਜੇ 100 ਚੰਦਾ, ਜੇ 100 ਚੰਦਾ ਉੱਗ ਜਾਣ, ਤੇ ਜਿਹੜੇ ਸੂਰਜ ਵੀ ਹਜ਼ਾਰਾਂ ਚੜ੍ਹ ਜਾਣ, ਇੰਨਾ ਚਾਨਣ ਵੀ ਹੋਵੇ, ਗੁਰ ਬਿਨ ਘੋਰ ਅੰਧਾਰ, ਪਰ ਗਿਆਨ ਤੋਂ ਬਗੈਰ ਜਿਹੜਾ ਹਿਰਦੇ ਵਿੱਚ ਅੰਧੇਰਾ ਹੀ ਹੈਗਾ। ਬਾਹਰ ਵਾਲਾ ਚਾਨਣ ਕੁਛ ਨਹੀਂ ਕਰ ਸਕਦਾ ਜਿੰਨਾ ਚਿਰ ਆਪਣੇ ਅੰਦਰ ਅਗਿਆਨਤਾ ਹੈ। ਚਾਹੇ ਮੈਂ ਕਿਸੇ ਵੀ ਜਗ੍ਹਾ ਤੇ, ਹਿਲ ਸਟੇਸ਼ਨ ਤੇ ਚਲਾ ਜਾਵਾਂ, ਪਰ ਜੇ ਮੇਰੇ ਅੰਦਰ ਮਨ ਵਿੱਚ ਚਿੰਤਾਵਾਂ ਹਨ, ਸਟ੍ਰੈਸ ਹੈ, ਤਾਂ ਉੱਥੇ ਗਏ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਜਿਹੜੇ ਬਾਹਰ ਦੇ ਚਾਨਣ ਹੈਗੇ ਆ, ਉਹ ਅੰਦਰਲੇ ਹਨੇਰੇ ਨੂੰ ਮਿਟਾ ਨਹੀਂ ਸਕਦੇ। ਅੰਦਰਲੇ ਨੂੰ, ਹਨੇਰੇ ਨੂੰ ਮਿਟਾਉਣ ਦੇ ਲਈ ਸਿਰਫ ਇੱਕ ਗੁਰਬਾਣੀ ਦਾ ਗਿਆਨ ਜਿਹੜਾ ਹੈਗਾ, ਉਹ ਹੀ ਹਟਾ ਸਕਦਾ ਹੈ। ਉਹਦੇ ਨਾਲ ਹੀ ਸਾਨੂੰ ਜੁੜਨਾ ਚਾਹੀਦਾ। ਮਹੱਲਾ ਪਹਿਲਾ। ਨਾਨਕ ਗੁਰੂ ਨ ਚੇਤਨੀ, ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਹਾੜ, ਜਿਉ ਸੁੰਝੇ ਅੰਦਰ ਖੇਤ, ਖੇਤੇ ਅੰਦਰ ਛੁੱਟਿਆ, ਕਹੋ ਨਾਨਕ ਸੋ ਨਾਹੇ, ਫਲੀਏ ਫੁਲੀਏ ਬਪੜੇ, ਵੀ ਤਨ ਵਿੱਚ ਸੁਆ। ਇੱਥੇ ਸਤਿਗੁਰੂ ਨਾਨਕ ਦੇਵ ਜੀ ਉਪਦੇਸ਼ ਕਰਦੇ ਹਨ ਕਿ ਜਿਹੜੇ ਆਪਣੇ ਗੁਰੂ ਨੂੰ ਚੇਤਦੇ ਨਹੀਂ ਹੈ, ਗੁਰੂ ਦੇ ਗਿਆਨ ਨੂੰ ਸਮਝਦੇ ਨਹੀਂ ਹੈਗੇ, ਮਨ ਆਪਣੇ ਸੁਚੇਤ, ਆਪਣੇ ਮਨ ਵਿੱਚ ਸੁਚੇਤ ਨਹੀਂ ਹੁੰਦੇ ਸੱਚ ਪ੍ਰਤੀ, ਆਪਣੀ ਮਨ ਦੀ ਮਰਜ਼ੀ ਪ੍ਰਤੀ ਤਾਂ ਸੁਚੇਤ ਹੈ ਕਿ ਮੈਂ ਆਹ ਕਰਨਾ ਹੈਗਾ, ਮੈਂ ਆਹ ਬਣਨਾ ਹੈ, ਪਰ ਜਿਹੜਾ ਸਰੀਰ ਛੱਡਣ ਤੋਂ ਬਾਅਦ ਜਿੱਥੇ ਜਾਣਾ ਹੈ, ਡੱਡਾ ਡੇਰਾ ਜੇ ਨਹੀਂ, ਜੈ ਡੇਰਾ ਤੇ ਜਾਣ, ਉਹ ਡੇਰਾ ਕਾ ਸੰਜਮੋ, ਗੁਰ ਕੇ ਸ਼ਬਦ ਪਛਾਣ। ਜਿਹੜਾ ਡੇਰਾ, ਇਹ ਡੇਰਾ ਪੱਕਾ ਨਹੀਂ ਹੈਗਾ, ਇੱਥੇ ਸਦਾ ਨਹੀਂ ਰਹਿਣਾ। ਕੀ ਪਤਾ ਕਿਹੜੇ ਵੇਲੇ ਕਿਸੇ ਨੂੰ ਹਾਰਟ ਅਟੈਕ ਹੋ ਜਾਏ, ਕੁਝ ਵੀ ਹੋ ਜਾਏ, ਤਾਂ ਸਰੀਰ ਛੱਡ ਜਾਏਗਾ। ਫਿਰ ਜਿਸ ਡੇਰੇ ਤੇ ਜਾਣਾ ਹੈਗਾ, ਉਹਦੇ ਬਾਰੇ ਸੁਚੇਤ ਨਹੀਂ ਹੈਗਾ, ਉਹਦੇ ਬਾਰੇ ਸੁਚੇਤ ਹੋਣ। ਪਰ ਆਪਾਂ ਤਾਂ ਡੇਰੇ ਆਪਣੇ ਇੱਥੇ ਹੀ ਬਣਾ ਲੈ ਹੈਗੇ ਆ, ਤਾਂ ਇੱਥੇ ਪੀੜਾਂ ਲਾ ਲਈਆਂ ਹੈਗੀਆਂ। ਇਸ ਕਰਕੇ ਜਿਹੜਾ ਗੁਰਬਾਣੀ ਦਾ ਉਪਦੇਸ਼, ਉਹ ਆਪਾਂ ਨੂੰ ਸਮਝ ਨਹੀਂ ਪੈ ਰਿਹਾ, ਕਿ ਉਹ ਆਪਾਂ ਜਿਹੜੀਆਂ ਅੰਤਰਮੁਖੀ ਚੀਜ਼ਾਂ ਸੀ, ਉਹ ਬਾਹਰ ਬਣਾ ਦਿੱਤੀਆਂ ਹੈਗੀਆਂ। ਉਹਦੇ ਨਾਲ ਆਮ ਬੰਦੇ ਨੂੰ ਲੱਗਦਾ ਵੀ ਗੁਰਦੁਆਰੇ ਜਾਣਾ ਹੈ, ਉਹਦੇ ਨਾਲ ਗਾਲਾ ਅੱਗਾ ਸੁਵਰ ਜਾਣਾ। ਇਹ ਗੱਲ ਨਹੀਂ ਹੈਗੀ ਆ। ਜਿਹੜਾ ਗੁਰੂ ਹੈ, ਗੁਰੂ ਹੁਕਮ ਨੂੰ ਕਿਹਾ ਗਿਆ ਹੈ। ਆਦ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਹੈ ਕਿ ਆਦ ਤੋਂ ਲੈ ਕੇ ਅੰਤ ਤੱਕ ਹਰੇਕ ਦਾ ਜਿਹੜਾ ਗੁਰੂ ਹੈਗਾ, ਉਹ ਜਿਹੜਾ ਆਪਣਾ ਮੂਲ ਹੈਗਾ, ਉਹ ਹੁਕਮ ਹੈਗਾ। ਕਿਉਂਕਿ ਹੁਕਮ ਦੇ ਵਿੱਚ ਸਾਰੇ ਆਏ, ਹੁਕਮ ਵਿੱਚ ਜਾਣਾ ਹੈਗਾ, ਉਹਨੂੰ ਹੀ ਸਮਝਣਾ। ਜਿਹੜਾ ਉਹਨੂੰ ਸਮਝ ਲਊਗਾ ਹੁਕਮ, ਉਹ ਬੋਝ ਪਰਮ ਪਦ ਭਾਈ, ਉਹ ਪਰਮ ਪਦ ਨੂੰ ਪਾ ਲਏਗਾ। ਤੇ ਇੱਥੇ ਕਹਿ ਰਹੇ ਕਿ ਜਿਹੜੇ ਆਪਣੇ ਗੁਰੂ ਪ੍ਰਤੀ ਸੁਚੇਤ ਨਹੀਂ, ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਨ, ਛੁੱਟੇ ਤਿਲ ਬੁਆੜ, ਜਿਵੇਂ ਤਿਲਾਂ ਦੇ ਬੂਟੇ ਹੁੰਦੇ ਸੀ ਪਹਿਲਿਆਂ ਦੇ ਵਿੱਚ, ਖੇਤਾਂ ਦੇ ਵਿੱਚ। ਜਿਹੜੇ ਮੇਰੀ ਉਮਰ ਦੇ, ਉਹਨਾਂ ਨੂੰ ਤਾਂ ਪਤਾ ਹੋਊਗਾ, ਪਰ ਜਿਹੜੇ ਨਵੀਂ ਜਨਰੇਸ਼ਨ ਹੈਗੀ ਆ, ਉਹਨਾਂ ਨੂੰ ਸ਼ਾਇਦ ਇਹਦੇ ਬਾਰੇ ਘੱਟ ਜਾਣਕਾਰੀ ਹੋਊਗੀ। ਤੇ ਉਹ ਤਿਲਾਂ ਦੇ ਬੂਟੇ ਹੁੰਦੇ ਸੀ, ਜਿਨ੍ਹਾਂ ਦੇ ਵਿੱਚ ਤਿਲ ਲੱਗੇ ਹੁੰਦੇ ਸੀ। ਉਹ ਬੂਟੇ ਜਿਹੜਾ ਜ਼ਿਮੀਂਦਾਰ ਸੀ, ਜਾਂ ਜਿਹਨੇ ਵੀ ਖੇਤ ਵਿੱਚ ਬਿਜਾਈ ਕੀਤੀ ਹੈ, ਉਹ ਵੱਢ ਲਿਆਉਂਦਾ ਸੀ। ਜਿਨ੍ਹਾਂ ਵਿੱਚ ਉੱਪਰ ਜਿਹੜਾ ਉਹ ਤਿਲ ਨਹੀਂ ਲੱਗੇ ਸੀ, ਉਹ ਕਾਲਾ ਹੋ ਜਾਂਦਾ ਸੀ ਉੱਪਰੋਂ, ਤੇ ਉਹ ਬੂਟੇ ਨੂੰ ਛੱਡ ਦਿੰਦਾ ਸੀ। ਛੱਡਣ ਦਾ ਕਾਰਨ ਇਹ ਸੀ ਕਿ ਜੇ ਉਹਨੂੰ ਵਿੱਚ ਮਿਕਸ ਕਰ ਲਿਆ, ਤਾਂ ਉਹਦੇ ਵਿੱਚ ਕਾਲੋਂ ਹੁੰਦੀ ਸੀ, ਤਾਂ ਦੂਸਰੇ ਤਿਲਾਂ ਨੂੰ ਵੀ ਖਰਾਬ ਕਰ ਦਿੰਦਾ ਸੀ। ਤੇ ਇਸ ਕਰਕੇ ਉਹ ਖੇਤ ਵਿੱਚ ਛੱਡ ਦਿੰਦਾ ਸੀ। ਖੇਤੇ ਅੰਦਰ ਛੁੱਟਿਆ, ਕਹੋ ਨਾਨਕ ਸੋ ਨਾਹੇ। ਹੁਣ ਜਦੋਂ ਖੇਤ ਵਿੱਚ ਛੱਡ ਦਿੰਦਾ ਸੀ, ਕਿਉਂਕਿ ਉਹਦਾ ਮਾਲਕ, ਉਹ ਲੋਕਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਮਾਲਕ ਨੇ ਉਹਨੂੰ ਛੱਡ ਦਿੱਤਾ, ਹੁਣ ਜਿਹੜਾ ਮਰਜ਼ੀ ਇਹਨੂੰ ਵੱਢ ਲਵੇ। ਇਸੇ ਤਰ੍ਹਾਂ ਜੇ ਆਪਾਂ ਹੁਕਮ ਵਿੱਚ ਨਹੀਂ ਚੱਲਦੇ, ਗੁਰਬਾਣੀ ਦੇ ਉਪਦੇਸ਼ ਅਨੁਸਾਰ ਨਹੀਂ ਚੱਲਦੇ, ਭਾਣੇ ਵਿੱਚ ਨਹੀਂ ਚੱਲਦੇ,
ਤਾਂ ਫਿਰ ਇਹ ਅੱਗੇ ਕਾਲ ਦੀ ਗਰਾਹੀ ਬਣਦਾ ਹੈਗਾ। ਜਿਸ ਤਰ੍ਹਾਂ ਉਹ ਕਹਿੰਦੇ ਕਿ ਇੱਕ ਤਿਲਾਂ ਦਾ ਬੂਟਾ, ਇਸੇ ਤਰ੍ਹਾਂ ਇਹ ਜਿਹੜਾ ਜੀਵ ਹੈ ਇਹਦਾ ਹਾਲ ਵੀ ਇਹ ਹੋਣ ਵਾਲਾ ਹੈਗਾ। ਫਲੀਏ ਫੁੱਲੀਏ ਬਪੜੇ ਪੀ ਤਨ ਵਿੱਚ ਸਵਾ। ਹੁਣ ਦੇਖਣ ਨੂੰ ਤਾਂ ਉਹ ਜਿਹੜਾ ਬੜਾ ਵੱਡਾ ਦਰਖਤ ਹੁੰਦਾ ਹੈ, ਵੱਡਾ ਬੜਾ ਬੂਟਾ ਹੁੰਦਾ ਹੈ, ਬਿਲਕੁਲ ਦੂਸਰਿਆਂ ਬੂਟਿਆਂ ਵਰਗਾ ਹੀ ਹੁੰਦਾ ਹੈ। ਪਰ ਉਹਦੇ ਹਿਰਦੇ ਦੇ ਵਿੱਚ, ਕਿਉਂਕਿ ਉਹਦੇ ਹਿਰਦੇ ਵਿੱਚ ਜੇ ਅਗਿਆਨਤਾ ਤਾਂ ਉਹ ਸਵਾਹ ਹੀ ਹੈਗੀ ਆ। ਜਿਸ ਤਰ੍ਹਾਂ ਉਹ ਤਿਲਾਂ ਦਾ ਬੂਟਾ ਸਵਾਹ ਬਾਲਣ ਦੇ ਹੀ ਕੰਮ ਆਉਂਦਾ ਹੈ। ਜਿਹੜੇ ਬੂਟਿਆਂ ਵਿੱਚ ਤਿਲ ਹੁੰਦੇ, ਤਿਲਾਂ ਵਿੱਚੋਂ ਤੇਲ ਨਿਕਲਦਾ ਹੈ। ਇਸੇ ਤਰ੍ਹਾਂ ਜਿਹੜਾ ਜੀਵ ਸੱਚ ਦਾ ਗਿਆਨ ਲੈ ਲੈਂਦਾ ਹੈ, ਸੱਚ ਦਾ ਗਿਆਨ ਲੈਂਦਾ ਹੈ, ਉਹਦੇ ਵਿੱਚ ਜਿਹੜਾ ਉਹ ਤਿਲਾਂ ਦੇ ਵਿੱਚ ਤੇਲ ਬਣ ਜਾਂਦਾ ਹੈ। ਉਹਦੇ ਜਿਹੜੇ ਆ ਉਹਦੇ ਅੰਦਰ ਜਿਹੜਾ ਸੱਚ ਦਾ ਗਿਆਨ ਪੈਦਾ ਹੋ ਜਾਂਦਾ। ਜਾ ਕੇ ਅੰਤਰ ਗਿਆਨ ਪ੍ਰਗਾਸ ਉਸ ਸਥਾਨ ਕਾ ਨਾਹੀ ਵਿਨਾਸ਼। ਜਿਹਦੇ ਹਿਰਦੇ ਵਿੱਚ ਸੱਚ ਦਾ ਗਿਆਨ ਪੈਦਾ ਹੋ ਜਾਂਦਾ ਹੈ, ਉਸ ਸਥਾਨ ਦਾ ਵਿਨਾਸ਼ ਨਹੀਂ ਹੁੰਦਾ। ਪਰ ਜਿਹੜਾ ਦੂਸਰਾ ਜਿਹੜਾ ਮਨਮੁਖ ਹੁੰਦਾ ਹੈ, ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣ ਵਾਲਾ ਹੁੰਦਾ ਹੈ, ਉਹਦਾ ਜਦੋਂ ਐਂਡ ਵਿੱਚ ਤਾਂ ਫਿਰ ਸਵਾਹ ਹੀ ਬਚਦੀ ਹੈ। ਕਿਉਂਕਿ ਉਹਦਾ ਧਿਆਨ ਬਾਹਰ ਮੁਖੀ ਹੁੰਦਾ ਹੈ। ਬਾਹਰ ਮੁਖੀ ਹੋਣ ਕਰਕੇ ਫਿਰ ਉਹ ਮੁੜ ਕੇ ਜੰਮਣ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਇਸ ਕਰਕੇ ਜਿਹੜੀ ਆਸਾ ਦੀ ਵਾਰ ਦੀ ਬਾਣੀ ਹੈਗੀ ਹੈ, ਬਹੁਤ ਡੂੰਘੇ ਅਰਥ ਰੱਖਦੀ ਹੈ। ਪਰ ਆਮ ਤੌਰ 'ਤੇ ਵਿਦਵਾਨਾਂ ਨੇ ਇਹਦੇ ਵਿੱਚ ਟਪਲਾ ਖਾਧਾ ਹੈ। ਇਹਦਾ ਕੁਝ ਹੋਰ ਹੀ ਬਣਾ ਦਿੰਦੇ ਆ ਜਦੋਂ ਅਰਥ ਕਰਦੇ ਹਨ। ਤੇ ਇਹ ਜਿਹੜੇ ਅਰਥ ਸਾਨੂੰ ਜਿੰਨੀ ਵੀ ਪਰਮੇਸ਼ਰ ਦੀ ਕਿਰਪਾ ਆਈ ਉਹਦੇ ਨਾਲ ਸਮਝ ਆਏ, ਖੋਜ ਵਿੱਚੋਂ ਪਤਾ ਲੱਗਿਆ, ਉਹ ਅਸੀਂ ਵਰਣਨ ਕਰ ਰਹੇ ਹੈਗੇ ਆ। ਜਿਵੇਂ ਗੁਰੂ ਬੁਲਾਉਂਦਾ ਹੈ ਉਸ ਤਰ੍ਹਾਂ ਬੋਲ ਰਹੇ ਹਾਂ। ਜੇ ਕਿਸੇ ਨੂੰ ਇਹਦੇ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਆਪਣਾ ਕਮੈਂਟ ਛੱਡ ਸਕਦਾ ਹੈ, ਤੇ ਜਿਵੇਂ ਗੁਰੂ ਦਾ ਹੁਕਮ ਹੋਏਗਾ ਅਸੀਂ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।